ਸਤਿ ਸ਼੍ਰੀ ਅਕਾਲ ਦੋਸਤੋ ਨਿਊਮੈਰੀਕਲ ਇੰਟਰਪੋਲੇਸ਼ਨ ਤੇ ਸਪੋਕਨ ਟਿਊਟੋਰੀਅਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਟਿਊਟੋਰੀਅਲ ਦੇ ਅਖੀਰ ਤੱਕ ਅਸੀਂ ਸਿੱਖਾਂਗੇ ਕਿ ਵੱਖਰੇ ਨਿਊਮੈਰੀਕਲ ਇੰਟਰਪੋਲੇਸ਼ਨ ਐਲਗੋਰਿਥਮਸ ਲਈ ਸਾਈਲੈਬ ਕੋਡ ਕਿਵੇਂ ਬਣਾਉਂਦੇ ਹਨ। ਦਿੱਤੇ ਗਏ ਡਾਟਾ ਪੁਆਇੰਟਸ ਤੋਂ ਫੰਕਸ਼ਨ ਦੀ ਨਵੀਂ ਵੈਲਿਊ ਦੀ ਗਿਣਤੀ ਕਿਵੇਂ ਕਰਦੇ ਹਨ। ਇਸ ਟਿਊਟੋਰੀਅਲ ਨੂੰ ਰਿਕਾਰਡ ਕਰਨ ਲਈ ਅਸੀਂ ਵਰਤੋਂ ਕਰ ਰਹੇ ਹਾਂ ਉਬੰਟੂ 12.04 ਆਪਰੇਟਿੰਗ ਸਿਸਟਮ ਅਤੇ ਸਾਈਲੈਬ ਵਰਜ਼ਨ 5.3.3। ਇਸ ਟਿਊਟੋਰੀਅਲ ਦੇ ਅਭਿਆਸ ਲਈ ਸਾਨੂੰ ਸਾਈਲੈਬ ਦੀ ਮੁੱਢਲੀ ਜਾਣਕਾਰੀ ਅਤੇ ਨਿਊਮੈਰੀਕਲ ਇੰਟਰਪੋਲੇਸ਼ਨ ਦਾ ਗਿਆਨ ਹੋਣਾ ਚਾਹੀਦਾ ਹੈ। ਸਾਈਲੈਬ ਸਿੱਖਣ ਦੇ ਲਈ ਕਿਰਪਾ ਕਰਕੇ ਸਪੋਕਨ ਟਿਊਟੋਰੀਅਲ ਵੈਬਸਾਈਟ ਤੇ ਉਪਲਬਧ ਸੰਬੰਧਿਤ ਟਿਊਟੋਰੀਅਲਸ ਨੂੰ ਵੇਖੋ। ਨਿਊਮੈਰੀਕਲ ਇੰਟਰਪੋਲੇਸ਼ਨ ਜਾਣੂ ਡਾਟਾ ਪੁਆਇੰਟ ਦੇ ਡਿਸਕ੍ਰੀਟ ਸੈੱਟ ਦੀ ਰੇਂਜ ਦੇ ਅੰਦਰ ਨਵਾਂ ਡਾਟਾ ਪੁਆਇੰਟ ਬਣਾਉਣ ਦਾ ਇੱਕ ਮੈਥਡ ਹੈ। ਅਸੀਂ ਨਿਊਮੈਰੀਕਲ ਮੈਥਡਸ ਦੀ ਵਰਤੋਂ ਕਰਕੇ ਇੰਟਰਪੋਲੇਸ਼ਨ ਦੇ ਪ੍ਰਸ਼ਨਾਂ ਨੂੰ ਹੱਲ ਕਰ ਸਕਦੇ ਹਾਂ। ਲੈਗਰੇਂਜ ਇੰਟਰਪੋਲੇਸ਼ਨ ਵਿੱਚ ਅਸੀਂ n ਪੁਆਇੰਟ ਤੋਂ n-1 ਡਿਗਰੀ ਦੇ ਪੋਲੀਨੋਮੀਅਲ ਨੂੰ ਪਾਸ ਕਰਦੇ ਹਾਂ। ਫਿਰ ਅਸੀਂ ਉਹ ਵਿਲੱਖਣ n ਆਰਡਰ ਦੇ ਪੋਲੀਨੋਮੀਅਲ y of x ਨੂੰ ਜਾਣਦੇ ਹਾਂ ਜੋ ਡਾਟਾ ਸੈਂਪਲਸ ਨੂੰ ਇੰਟਰਪੋਲੇਟ ਕਰਦਾ ਹੈ। ਸਾਨੂੰ 9, 9.5 ਅਤੇ 11 ਦੀ ਕੁਦਰਤੀ ਲੋਗਰਿਥਮ ਵੈਲਿਊਜ਼ ਦਿੱਤੀਆਂ ਹੋਈਆਂ ਹਨ। ਸਾਨੂੰ 9.2 ਦੀ ਕੁਦਰਤੀ ਲੋਗਰਿਥਮ ਵੈਲਿਊ ਜਾਣਨੀ ਹੈ। ਹੁਣ ਅਸੀਂ ਲੈਗਰੇਂਜ ਇੰਟਰਪੋਲੇਸ਼ਨ ਮੈਥਡ ਦੀ ਵਰਤੋਂ ਕਰਕੇ ਇਸ ਪ੍ਰਸ਼ਨ ਨੂੰ ਹੱਲ ਕਰਦੇ ਹਾਂ। ਹੁਣ ਲੈਗਰੇਂਜ ਇੰਟਰਪੋਲੇਸ਼ਨ ਲਈ ਕੋਡ ਵੇਖਦੇ ਹਾਂ। ਅਸੀਂ ਆਰਗੂਮੈਂਟਸ x, 0, xf ਅਤੇ n ਦੇ ਨਾਲ ਲੈਗਰੇਂਜ ਫੰਕਸ਼ਨ ਨੂੰ ਪਰਿਭਾਸ਼ਿਤ ਕਰਦੇ ਹਾਂ। x0 ਅਣਜਾਣ ਇੰਟਰਪੋਲੇਸ਼ਨ ਪੁਆਇੰਟ ਹੈ। x ਉਹ ਵੈਕਟਰ ਹੈ ਜੋ ਡਾਟਾ ਪੁਆਇੰਟ ਰੱਖਦਾ ਹੈ। f ਉਹ ਵੈਕਟਰ ਹੈ ਜੋ ਸੰਬੰਧਿਤ ਡਾਟਾ ਪੁਆਇੰਟ ਦੇ ਫੰਕਸ਼ਨ ਦੀ ਵੈਲਿਊਜ਼ ਰੱਖਦਾ ਹੈ। ਅਤੇ n ਇੰਟਰਪੋਲੇਟਿੰਗ ਪੋਲੀਨੋਮੀਅਲ ਦਾ ਆਰਡਰ ਹੈ। ਅਸੀਂ m ਅਤੇ ਵੈਕਟਰ n ਨੂੰ ਇਨੀਸ਼ੀਅਲਾਈਜ਼ ਕਰਨ ਦੇ ਲਈ n ਦੀ ਵਰਤੋਂ ਕਰਦੇ ਹਾਂ। ਇੰਟਰਪੋਲੇਟਿੰਗ ਪੋਲੀਨੋਮੀਅਲ ਦੇ ਆਰਡਰ ਬਣਾਏ ਗਏ ਨੋਡਸ ਦੀ ਗਿਣਤੀ ਨੂੰ ਨਿਰਧਾਰਤ ਕਰਦਾ ਹੈ। ਫਿਰ ਅਸੀਂ ਅੰਕ ਅਤੇ ਹਰ ਦੀ ਵੈਲਿਊ ਦਾ ਪਤਾ ਕਰਨ ਲਈ ਲੈਗਰੇਂਜ ਇੰਟਰਪੋਲੇਸ਼ਨ ਫਾਰਮੂਲਾ ਲਾਗੂ ਕਰਦੇ ਹਾਂ। ਫਿਰ L ਦੀ ਵੈਲਿਊ ਪਤਾ ਕਰਨ ਲਈ ਅਸੀਂ ਅੰਕ ਅਤੇ ਹਰ ਨੂੰ ਡਿਵਾਈਡ ਕਰਦੇ ਹਾਂ। ਅਸੀਂ ਦਿੱਤੇ ਗਏ ਡਾਟਾ ਪੁਆਇੰਟ ਤੇ ਫੰਕਸ਼ਨ y ਦੀ ਵੈਲਿਊ ਪਤਾ ਕਰਨ ਲਈ L ਦੀ ਵਰਤੋਂ ਕਰਦੇ ਹਾਂ। ਅਖੀਰ ਵਿੱਚ ਅਸੀਂ L ਅਤੇ f of x ਦੀ ਵੈਲਿਊ ਦਿਖਾਉਂਦੇ ਹਾਂ। ਹੁਣ ਅਸੀਂ ਫਾਈਲ ਨੂੰ ਸੇਵ ਅਤੇ ਐਗਜ਼ੀਕਿਊਟ ਕਰਦੇ ਹਾਂ। ਉਦਾਹਰਣ ਨੂੰ ਹੱਲ ਕਰਨ ਲਈ ਸਾਈਲੈਬ ਕੰਸੋਲ ਖੋਲ੍ਹੋ। ਹੁਣ ਅਸੀਂ ਡਾਟਾ ਪੁਆਇੰਟ ਵੈਕਟਰ ਨੂੰ ਪਰਿਭਾਸ਼ਿਤ ਕਰਦੇ ਹਾਂ। ਕੰਸੋਲ ਤੇ ਟਾਈਪ ਕਰੋ x ਸਕੁਏਅਰ ਬ੍ਰੈਕਟ ਖੋਲ੍ਹੋ 9.0, 9.5, 11.0 ਸਕੁਏਅਰ ਬ੍ਰੈਕਟ ਬੰਦ ਕਰੋ। ਐਂਟਰ ਦਬਾਓ। ਫਿਰ ਟਾਈਪ ਕਰੋ f ਸਕੁਏਅਰ ਬ੍ਰੈਕਟ ਖੋਲ੍ਹੋ 2.1972, 2.2513, 2.3979 ਸਕੁਏਅਰ ਬ੍ਰੈਕਟ ਬੰਦ ਕਰੋ। ਐਂਟਰ ਦਬਾਓ। ਫਿਰ ਟਾਈਪ ਕਰੋ x0 9.2। ਐਂਟਰ ਦਬਾਓ। ਹੁਣ ਇੱਕ ਕੁਆਡਰੈਟਿਕ ਪੋਲੀਨੋਮੀਅਲ ਇੰਟਰਪੋਲੇਸ਼ਨ ਪੋਲੀਨੋਮੀਅਲ ਦੀ ਵਰਤੋਂ ਕਰਦੇ ਹਾਂ। ਟਾਈਪ ਕਰੋ n 2। ਐਂਟਰ ਦਬਾਓ। ਫੰਕਸ਼ਨ ਨੂੰ ਕਾਲ ਕਰਨ ਲਈ ਟਾਈਪ ਕਰੋ y ਲੈਗਰੇਂਜ ਬ੍ਰੈਕਟ ਖੋਲ੍ਹੋ x0, x, f, n ਬ੍ਰੈਕਟ ਬੰਦ ਕਰੋ। ਐਂਟਰ ਦਬਾਓ। x 9.2 ਤੇ ਫੰਕਸ਼ਨ y ਦੀ ਵੈਲਿਊ ਦਿਖਾਈ ਦਿੰਦੀ ਹੈ। ਹੁਣ ਨਿਊਟਨਸ ਡਿਵਾਈਡਡ ਡਿਫਰੈਂਸ ਮੈਥਡ ਵੇਖਦੇ ਹਾਂ। ਇਸ ਮੈਥਡ ਵਿੱਚ ਡਿਵਾਈਡਡ ਡਿਫਰੈਂਸਿਸ ਰਿਕਰਸਿਵ ਮੈਥਡ ਦੀ ਵਰਤੋਂ ਹੁੰਦੀ ਹੈ। ਇਹ ਲੈਗਰੇਂਜ ਮੈਥਡ ਦੀ ਤੁਲਨਾ ਵਿੱਚ ਘੱਟ ਵਾਰ ਗਿਣਤੀ ਦੀ ਵਰਤੋਂ ਕਰਦਾ ਹੈ। ਇਸ ਦੇ ਬਾਵਜੂਦ ਜਿਵੇਂ ਲੈਗਰੇਂਜ ਮੈਥਡ ਵਿੱਚ ਉਹੀ ਇੰਟਰਪੋਲੇਟਿੰਗ ਪੋਲੀਨੋਮੀਅਲ ਬਣਦਾ ਹੈ। ਹੁਣ ਡਿਵਾਈਡਡ ਡਿਫਰੈਂਸ ਮੈਥਡ ਦੀ ਵਰਤੋਂ ਕਰਕੇ ਇਸ ਉਦਾਹਰਣ ਨੂੰ ਹੱਲ ਕਰਦੇ ਹਾਂ। ਸਾਨੂੰ ਡਾਟਾ ਪੁਆਇੰਟ ਅਤੇ ਉਹਨਾਂ ਫੰਕਸ਼ਨਸ ਦੇ ਨਾਲ ਸੰਬੰਧਿਤ ਵੈਲਿਊਜ਼ ਦਿੱਤੀਆਂ ਗਈਆਂ ਹਨ।
ਸਾਨੂੰ x is equal to 3 ਤੇ ਫੰਕਸ਼ਨ ਦੀ ਵੈਲਿਊ ਪਤਾ ਕਰਨੀ ਹੈ। ਹੁਣ ਅਸੀਂ ਨਿਊਟਨ ਡਿਵਾਈਡਡ ਡਿਫਰੈਂਸ ਮੈਥਡ ਲਈ ਕੋਡ ਵੇਖਦੇ ਹਾਂ। ਸਾਈਲੈਬ ਐਡੀਟਰ ਤੇ newton_divided.sci ਫਾਈਲ ਖੋਲ੍ਹਦੇ ਹਾਂ। ਅਸੀਂ ਆਰਗੂਮੈਂਟਸ x, f ਅਤੇ x0 ਦੇ ਨਾਲ ਫੰਕਸ਼ਨ newton_divided ਨੂੰ ਪਰਿਭਾਸ਼ਿਤ ਕਰਦੇ ਹਾਂ। x ਇੱਕ ਵੈਕਟਰ ਹੈ ਜੋ ਡਾਟਾ ਪੁਆਇੰਟ ਰੱਖਦਾ ਹੈ। f ਦੇ ਨਾਲ ਸੰਬੰਧਿਤ ਫੰਕਸ਼ਨ ਵੈਲਿਊ ਹੈ ਅਤੇ x0 ਅਣਜਾਣ ਇੰਟਰਪੋਲੇਸ਼ਨ ਪੁਆਇੰਟ ਹੈ। ਅਸੀਂ ਵੈਕਟਰ ਦੀ ਲੰਬਾਈ ਪਤਾ ਕਰਦੇ ਹਾਂ ਅਤੇ ਫਿਰ n ਦੇ ਬਰਾਬਰ ਰੱਖਦੇ ਹਾਂ। ਵੈਕਟਰ ਦੀ ਪਹਿਲੀ ਵੈਲਿਊ a of 1 ਦੇ ਬਰਾਬਰ ਰੱਖੀ ਜਾਂਦੀ ਹੈ। ਫਿਰ ਅਸੀਂ ਡਿਵਾਈਡਡ ਡਿਫਰੈਂਸ ਐਲਗੋਰਿਥਮ ਲਗਾਉਂਦੇ ਹਾਂ ਅਤੇ ਡਿਵਾਈਡਡ ਡਿਫਰੈਂਸ ਟੇਬਲ ਦੀ ਗਿਣਤੀ ਕਰਦੇ ਹਾਂ। ਫਿਰ ਅਸੀਂ ਨਿਊਟਨ ਪੋਲੀਨੋਮੀਅਲ ਦੀ ਕੋਐਫੀਸ਼ੀਐਂਟ ਸੂਚੀ ਨੂੰ ਪਤਾ ਕਰਦੇ ਹਾਂ। ਅਸੀਂ ਦਿੱਤੇ ਗਏ ਡਾਟਾ ਪੁਆਇੰਟ ਤੇ ਫੰਕਸ਼ਨ ਦੀ ਵੈਲਿਊ ਨੂੰ ਪਤਾ ਕਰਨ ਲਈ ਕੋਐਫੀਸ਼ੀਐਂਟ ਸੂਚੀ ਨੂੰ ਜੋੜਦੇ ਹਾਂ। newton_divided.sci ਫਾਈਲ ਨੂੰ ਸੇਵ ਅਤੇ ਐਗਜ਼ੀਕਿਊਟ ਕਰਦੇ ਹਾਂ। ਸਾਈਲੈਬ ਕੰਸੋਲ ਨੂੰ ਖੋਲ੍ਹੋ। clc ਟਾਈਪ ਕਰਕੇ ਸਕਰੀਨ ਨੂੰ ਕਲੀਅਰ ਕਰਦੇ ਹਾਂ। ਐਂਟਰ ਦਬਾਓ। ਹੁਣ ਅਸੀਂ ਡਾਟਾ ਪੁਆਇੰਟ ਵੈਕਟਰ ਦਰਜ ਕਰਦੇ ਹਾਂ। ਟਾਈਪ ਕਰੋ x equals to ਸਕੁਏਅਰ ਬ੍ਰੈਕਟ ਖੋਲ੍ਹੋ 2, 2.5, 3.25, 4 ਸਕੁਏਅਰ ਬ੍ਰੈਕਟ ਖੋਲ੍ਹੋ। ਐਂਟਰ ਦਬਾਓ। ਫਿਰ ਫੰਕਸ਼ਨ ਦੀ ਵੈਲਿਊਜ਼ ਟਾਈਪ ਕਰੋ। f equal to ਸਕੁਏਅਰ ਬ੍ਰੈਕਟ ਖੋਲ੍ਹੋ 0.5, 0.4, 0.3077, 0.25 ਸਕੁਏਅਰ ਬ੍ਰੈਕਟ ਬੰਦ ਕਰੋ। ਐਂਟਰ ਦਬਾਓ। ਟਾਈਪ ਕਰੋ x0 is equal to 3। ਐਂਟਰ ਦਬਾਓ। ਫਿਰ ਹੇਠ ਦਿੱਤੇ ਨੂੰ ਟਾਈਪ ਕਰਕੇ ਫੰਕਸ਼ਨ ਨੂੰ ਕਾਲ ਕਰਦੇ ਹਾਂ। ip equals to newton_divided ਬ੍ਰੈਕਟ ਖੋਲ੍ਹੋ x, f, x0 ਬ੍ਰੈਕਟ ਬੰਦ ਕਰੋ। ਐਂਟਰ ਦਬਾਓ। x is equal to 3 ਤੇ y ਦੀ ਵੈਲਿਊ ਦਿਖਾਈ ਦਿੰਦੀ ਹੈ। ਹੁਣ ਅਸੀਂ ਇਸ ਦਾ ਸੰਖੇਪ ਕਰਦੇ ਹਾਂ। ਇਸ ਟਿਊਟੋਰੀਅਲ ਵਿੱਚ ਅਸੀਂ ਸਿੱਖਿਆ ਇੰਟਰਪੋਲੇਸ਼ਨ ਮੈਥਡ ਦੇ ਲਈ ਸਾਈਲੈਬ ਕੋਡ ਬਣਾਉਣਾ। ਅਸੀਂ ਨਵੇਂ ਡਾਟਾ ਪੁਆਇੰਟ ਤੇ ਫੰਕਸ਼ਨ ਦੀ ਵੈਲਿਊ ਪਤਾ ਕਰਨਾ ਵੀ ਸਿੱਖਿਆ। ਲੈਗਰੇਂਜ ਮੈਥਡ ਅਤੇ ਨਿਊਟਨਸ ਡਿਵਾਈਡਡ ਡਿਫਰੈਂਸ ਮੈਥਡ ਦੀ ਵਰਤੋਂ ਕਰਕੇ ਆਪਣੇ ਆਪ ਇਸ ਪ੍ਰਸ਼ਨ ਨੂੰ ਹੱਲ ਕਰੋ। ਹੇਠਾਂ ਦਿਖਾਏ ਗਏ ਲਿੰਕ ਤੇ ਉਪਲਬਧ ਵੀਡੀਓ ਨੂੰ ਦੇਖੋ। ਇਹ ਸਪੋਕਨ ਟਿਊਟੋਰੀਅਲ ਪ੍ਰੋਜੈਕਟ ਦਾ ਸੰਖੇਪ ਕਰਦਾ ਹੈ। ਚੰਗੀ ਬੈਂਡਵਿਡਥ ਨਾ ਮਿਲਣ ਤੇ ਤੁਸੀਂ ਇਸ ਨੂੰ ਡਾਊਨਲੋਡ ਕਰਕੇ ਵੀ ਦੇਖ ਸਕਦੇ ਹੋ। ਸਪੋਕਨ ਟਿਊਟੋਰੀਅਲ ਪ੍ਰੋਜੈਕਟ ਟੀਮ ਸਪੋਕਨ ਟਿਊਟੋਰੀਅਲਸ ਦੀ ਵਰਤੋਂ ਕਰਕੇ ਵਰਕਸ਼ਾਪਾਂ ਚਲਾਉਂਦੀ ਹੈ। ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਪ੍ਰਮਾਣ ਪੱਤਰ ਵੀ ਦਿੱਤੇ ਜਾਂਦੇ ਹਨ। ਜ਼ਿਆਦਾ ਜਾਣਕਾਰੀ ਦੇ ਲਈ ਸਾਨੂੰ ਲਿਖੋ। ਸਪੋਕਨ ਟਿਊਟੋਰੀਅਲ ਪ੍ਰੋਜੈਕਟ ਟਾਕ ਟੂ ਅ ਟੀਚਰ ਪ੍ਰੋਜੈਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੇ MHRD ਦੇ ICT ਵੱਲੋਂ ਰਾਸ਼ਟਰੀ ਸਾਖਰਤਾ ਮਿਸ਼ਨ ਦੁਆਰਾ ਪ੍ਰਮਾਣਿਤ ਹੈ। ਇਸ ਤੇ ਜ਼ਿਆਦਾ ਜਾਣਕਾਰੀ ਹੇਠਾਂ ਦਿੱਤੇ ਲਿੰਕ ਤੇ ਉਪਲਬਧ ਹੈ। IIT ਬੰਬੇ ਤੋਂ ਹੁਣ ਨਵਦੀਪ ਨੂੰ ਇਜਾਜ਼ਤ ਦਿਓ। ਸਾਡੇ ਨਾਲ ਜੁੜਨ ਲਈ ਧੰਨਵਾਦ।